ਹੁੰਦਾ ਸਾਨੂੰ ਪਤਾ ਨਾ ਲੱਗਦਾ। ਲੋਕ ਤੁਸੀਂ ਸਾਡੇ ਨਾਲ ਹੀ ਅਸੀਂ ਤੁਹਾਡੇ ਨਾਲ ਯਾਰੀ ਲਾਈ ਕਰਦੇ ਯਾਰ। दो तीन साठ है सामने भी नहीं मोबाइल ले आते वो बारिश के विच ना बुरी हवा ये साडा की दसो ਦਾ मतलब साढ़े वास्ते जवाब है जी मोया ताड़ी हथ जी पता मुहब्बत की गल सी सानू कहते जी भाई लिया दसिया ਤੁਹਾਡੀ ਇਹ ਵੀ ਮਿਹਰਬਾਨੀ ਨਹੀਂ ਦੱਸਿਆ ਦੱਸ ਦੇ ਮੇਰੇ ਘਰ ਤੱਕ ਚੀਜ਼ ਪਹੁੰਚ ਜਾਂਦੀ ਹੈ ਗੈਸ ਤੇ ਉਹ ਇਹ ਭਰਾ ਨੇ ਆਪਾਂ ਨੂੰ ਲੈ ਕੇ ਗਿਆ ਸੀ ਮੋਬਾਈਲ Poi invece oh picek nih $2000